niza niba mama niba mama reza niza. ਸਤਿ ਸ਼੍ਰੀ ਅਕਾਲ, ਅਦਾਬ, ਨਮਸਕਾਰ ਜੀ. ਮੈਂ ਰਿਦਮ ਅਰੋੜਾ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਸ਼ੋਅ ਦੇ ਵਿੱਚ, ਜਿਸਦਾ ਨਾਮ ਹੈ ਜੀ ਸਜਰੇ ਸੁਰ. ਔਰ ਅੱਜ ਮੈਂ ਇੱਕ ਸੁਰ ਨਹੀਂ ਬਲਕਿ ਦੋ ਸੁਰ ਲੈ ਕੇ ਆਈ ਹਾਂ. ਉਹ ਦੋ ਪੈਣਾਂ ਜਿਨ੍ਹਾਂ ਨੂੰ ਸੁਰ ਅਤੇ ਸੰਗੀਤ ਵਿਰਾਸਤ ਵਿੱਚ ਮਿਲਿਆ. ਮੇਰੇ ਨਾਲ ਹੈ ਜੀ ਸੁਲਤਾਨਾ ਨੂਰਾ ਤੇ ਜੋਤੀ ਨੂਰਾ. ਸਤਿ ਸ਼੍ਰੀ ਅਕਾਲ ਜੀ. ਸਤਿ ਸ਼੍ਰੀ ਅਕਾਲ ਜੀ. ਸੁਲਤਾਨਾ, ਜੋਤੀ, ਇੰਨੀ ਛੋਟੀ ਉਮਰ ਦੇ ਵਿੱਚ ਇੱਕ ਮੁਕਾਮ ਹਾਸਲ ਕਰਨਾ ਔਰ ਲੋਕਾਂ ਦੇ ਸਾਹਮਣੇ ਆ ਕੇ ਗਾਣਾ ਬਹੁਤ ਵੱਡੀ ਗੱਲ ਹੈ. ਸੋ ਕਿਹੋ ਜਿਹਾ ਮਹਿਸੂਸ ਹੁੰਦਾ? ਬਹੁਤ ਅੱਛਾ ਲੱਗਦਾ ਔਰ ਬਹੁਤ ਸੁਣ ਕੇ ਖੁਸ਼ੀ ਹੋਈ. ਤੁਸੀਂ ਸਾਨੂੰ ਬਹੁਤ ਅੱਛੀ ਗੱਲ ਪੁੱਛੀ, ਕਿਉਂਕਿ ਲੋਕ ਸਾਡੀ ਗਾਇਕੀ ਨੂੰ, ਜੋ ਅਸੀਂ ਗਾਇਕੀ ਗਾਉਂਦੇ ਹਾਂ, ਬਹੁਤ ਅੱਛੀ ਗਾਇਕੀ, ਸੂਫੀ ਗਾਇਕੀ ਹੈ, ਲੋਕ ਸਾਡੀ ਗਾਇਕੀ ਨੂੰ ਪਸੰਦ ਬਹੁਤ ਜ਼ਿਆਦਾ ਕਰਦੇ. ਉਸ ਤੋਂ ਬਾਅਦ ਕਾਫੀ ਲੋਕਾਂ ਦਾ ਸਾਨੂੰ ਆਸ਼ੀਰਵਾਦ ਮਿਲਦਾ, ਦੁਆਵਾਂ ਮਿਲਦੀਆਂ, ਔਰ ਇਹ ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਵੀ ਹੁੰਦੀ ਹੈ, ਔਰ ਅਸੀਂ ਇਹ ਚਾਹਵਾਂਗੇ ਕਿ ਸਾਰੀ ਉਮਰ ਇਹ ਸਾਨੂੰ ਮਿਲਦਾ ਰਹੇ. ਜੋਤੀ, ਤੁਹਾਡੀ ਫੈਮਿਲੀ ਦੇ ਵਿੱਚ ਜਿਹੜਾ ਹੈਗਾ ਸੰਗੀਤ ਵਿਰਾਸਤ ਦੇ ਵਿੱਚ ਮਿਲਿਆ, ਤੁਹਾਨੂੰ ਮਾਹੌਲ ਇਹੋ ਜਿਹਾ ਮਿਲਿਆ, ਲੇਕਿਨ ਕਦੀ ਇਹੋ ਜਿਹਾ ਮਹਿਸੂਸ ਹੋਇਆ ਕਿ ਨਹੀਂ ਅਸੀਂ ਸਿੰਗਰ ਨਹੀਂ ਬਣਨਾ, ਅਸੀਂ ਕੁਛ ਹੋਰ ਬਣਨਾ ਚਾਹੁੰਦੇ ਸੀਗੇ? ਨਹੀਂ ਜੀ, ਮੈਂ 5 ਸਾਲ ਦੀ ਸੀਗੀ ਜਦੋਂ ਅਸੀਂ ਗਾਉਣਾ ਸ਼ੁਰੂ ਕੀਤਾ. ਮੈਂ ਆਪਣੀ ਫਰੈਂਡਸ ਦੇ ਨਾਲ ਖੇਡ ਰਹੀ ਸੀਗੀ ਅਤੇ ਪਾਪਾ ਨੇ ਮੈਨੂੰ ਦੇਖ ਕੇ ਬੁਲਾਇਆ ਅਤੇ ਅਸੀਂ ਨਾਨੀ ਜੀ ਦਾ ਗਾਣਾ ਗਾ ਰਹੇ ਸੀਗੇ, ਕੁੱਲੀ ਵਿੱਚੋਂ ਨਹੀਂ ਯਾਰ ਲੱਭ ਲੈ. ਔਰ ਜਦੋਂ ਮੇਰਾ ਇਹ ਨਾਲ ਧਿਆਨ ਪਿਆ ਅਤੇ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਬੇਟੇ ਵੀ ਇੱਥੇ ਰਿਦਮ ਔਰ ਮਿਊਜ਼ਿਕ 'ਚ ਤੁਸੀਂ ਗਾਓਗੇ? ਇਹ ਕਹਿੰਦੇ ਬਿਲਕੁਲ ਗਾਵਾਂਗੇ. ਚਲੋ ਇਹਨਾਂ ਨੇ ਗਾਈ, ਜਿੰਨੀ ਕੁ ਲਾਈਨ ਇਹਨਾਂ ਨੂੰ ਯਾਦ ਸੀ, ਕੁੱਲੀ ਵਿੱਚੋਂ ਨਹੀਂ ਯਾਰ ਲੱਭ ਲੈ, ਉਹ ਜਦੋਂ ਗਾਈ ਤਾਂ ਬੜਾ ਵਧੀਆ ਲੱਗਾ. ਔਰ ਇਹਨਾਂ ਨੂੰ ਉਦੋਂ ਤੋਂ ਹੀ ਮੈਂ ਗਾਈਡ ਕਰਨਾ ਸ਼ੁਰੂ ਕਰਤਾ. ਮੈਂ ਇੱਕੋ ਹੀ ਸੋਚਿਆ ਕਿ ਬੱਚੇ, ਜੇ ਬੱਚਿਆਂ 'ਚ ਕੋਈ ਟੈਲੈਂਟ ਹੈ ਤਾਂ ਇਹਨਾਂ ਨੂੰ ਕਿਉਂ ਨਾ ਪੇਸ਼ ਕੀਤਾ ਜਾਵੇ, ਅੱਗੇ ਇਹਨਾਂ ਨੂੰ ਵਧਾਇਆ ਜਾਵੇ. ਪਾਪਾ ਵੱਲੋਂ ਹੌਂਸਲਾ ਅਫਜ਼ਾਈ ਨਾ ਮਿਲਦੀ ਤਾਂ ਫਿਰ ਸਾਡੇ ਰੂਬਰੂ ਕਿੱਦਾਂ ਹੁੰਦੇ? ਓਕੇ, ਤੁਸੀਂ ਦੱਸਿਆ ਕਿ ਨਾਨੀ ਜੀ ਦਾ ਗੀਤ ਇਹਨਾਂ ਨੇ ਦੱਸਿਆ ਕਿ ਜੋ ਪਹਿਲੇ ਗਾ ਰਹੇ ਸੀਗੇ, ਅਤੇ ਮੈਨੂੰ ਲੱਗਦਾ ਕਿ ਇਸ 'ਤੇ ਜਿਹੜਾ ਹੈ ਉਹ ਤੁਹਾਡੀ ਜਿਹੜੀ ਨਾਨੀ ਜੀ ਨੂੰ ਵੀ ਔਰ ਪਰ ਨਾਨੀ ਜੀ ਨੂੰ ਵੀ ਜਿਹੜਾ ਹੈਗਾ ਇੱਕ ਸ਼ਰਧਾਂਜਲੀ ਮਿਲੇਗੀ ਕਿ ਜੇ ਤੁਸੀਂ ਉਹਨਾਂ ਦਾ ਗੀਤ ਦੋ ਲਾਈਨਾਂ ਸਾਡੇ ਰੂਬਰੂ ਕਰੋਗੇ. ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਦੀਵਾ ਬਾਲ ਕੇ ਮਟਾ ਲੈ ਹਨੇਰਾ ਨੀ, ਦੀਵਾ ਬਾਲ ਕੇ ਮਟਾ ਲੈ ਹਨੇਰਾ ਨੀ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ. ਕਿਆ ਬਾਤ ਹੈ ਜੀ, ਬਹੁਤ ਹੀ ਖੂਬਸੂਰਤ, ਵਾਕਈ ਬਹੁਤ ਮਜ਼ਾ ਆਇਆ. ਮੈਨੂੰ ਇਹ ਦੱਸੋ ਕਿ ਫੈਮਿਲੀ ਵਿੱਚ ਪਰਨਾਨੀ ਜੀ ਕਹਿੰਦੇ ਨੇ, ਬੀਬੀ ਨੂਰਾਂ ਜੀ, ਜਿਨ੍ਹਾਂ ਦਾ ਨਾਮ ਸ਼ਾਇਦ ਬਹੁਤ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ, ਔਰ ਤੁਸੀਂ ਉਹਨਾਂ ਦਾ ਗੀਤ ਗਾਇਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਲੇਕਿਨ ਕਦੀ ਫੈਮਿਲੀ ਦੇ ਵਿੱਚ ਇਹ ਲੱਗਾ ਕਿ ਸਾਨੂੰ ਇੱਥੋਂ ਹੀ ਸਿੱਖਣ ਨੂੰ ਮਿਲੇਗਾ, ਜਾਂ ਤੁਹਾਨੂੰ ਲੱਗਦਾ ਸੀਗਾ ਕਿ ਨਹੀਂ ਬਾਹਰ ਜਾ ਕੇ ਸਿੱਖਾਂਗੇ ਤਾਂ ਜ਼ਿਆਦਾ ਵਧੀਆ ਸੀਗਾ? ਨਹੀਂ, ਇੱਦਾਂ ਦੀ ਗੱਲ ਤਾਂ ਸੋਚੀ ਵੀ ਨਹੀਂ ਕਦੀ, ਪਰ ਵਿਸ਼ਵਾਸ ਸੀਗਾ ਕਿਉਂਕਿ ਸਾਡਾ ਸਾਰਾ ਖਾਨਦਾਨ ਹੀ ਇਸੇ ਸਿੰਗਿੰਗ ਲਾਈਨ 'ਚ ਹੀ ਹੈ. ਪਾਣੀ ਸਾਰੇ ਗਾ ਰੇ ਧਾ ਪਾਣੀ ਸਾਰੇ ਗਾ ਰੇ
ਛੋਟੀ ਉਮਰ ਹੈ, ਪੜ੍ਹਾਈ ਵੀ ਨਾਲ ਨਾਲ ਬਹੁਤ ਜ਼ਰੂਰੀ ਹੁੰਦੀ ਹੈ ਹਰ ਕਿਸੇ ਲਈ, ਅਤੇ ਇਹ ਨਹੀਂ ਲੱਗਦਾ ਕਿ ਪੜ੍ਹਾਈ ਜਿਹੜੀ ਹੈ ਉਹ ਇਗਨੋਰ ਹੋ ਰਹੀ ਹੈ ਜਾਂ ਪੜ੍ਹਾਈ ਵੀ ਜ਼ਿਆਦਾ ਜ਼ਰੂਰੀ ਹੈ, ਜਾਂ ਮੈਨੇਜ ਕਿੱਦਾਂ ਕਰਦੇ ਹੋ ਦੋਨੋਂ ਚੀਜ਼ਾਂ ਨੂੰ? ਕਿ ਮੈਂ ਪੜ੍ਹਾਈ ਆਪਣੀ ਮੈਨੇਜ ਕਰ ਲੈਂਦੀ ਹਾਂ, ਫਿਰ ਗਾਉਣ ਦੇ ਨਾਲ ਆਪਣੇ ਆਪ ਮਤਲਬ ਮੈਂ ਆਪਣੇ ਵੱਲੋਂ ਖਿੱਚ ਤੋਂ ਪੂਰੀ ਕਰ ਲੈਂਦੀ ਹਾਂ। ਓਕੇ, ਚਲੋ ਜੀ, ਪੜ੍ਹਾਈ ਤਾਂ ਵਾਕਈ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਇੱਕ ਮੁਕਾਮ 'ਤੇ ਪਹੁੰਚ ਜਾਂਦੇ ਹਾਂ ਸਾਨੂੰ ਸ਼ਾਇਦ ਪੜ੍ਹਨਾ ਲਿਖਣਾ ਵੀ ਇੱਕ ਬਹੁਤ ਜ਼ਰੂਰੀ ਹੋ ਜਾਂਦਾ। ਤੁਸੀਂ ਬਹੁਤ ਸਾਰੀ ਸਟੇਜ 'ਤੇ ਪਰਫੋਰਮ ਕੀਤਾ, ਅਲੱਗ ਅਲੱਗ ਜਗ੍ਹਾ 'ਤੇ ਗਏ ਹੋ, ਪੂਰੀ ਦੁਨੀਆ ਘੁੰਮੀ ਹੈ, ਸਭ ਤੋਂ ਬੈਸਟ ਮੂਮੈਂਟ ਜਿਹੜਾ ਹੁਣ ਤੱਕ ਦਾ ਕਿਹੜਾ ਰਿਹਾ? ਸ਼ੋਜ਼ ਤਾਂ ਕਾਫੀ ਬਹੁਤ ਵਧੀਆ ਗਏ, ਔਰ ਜਿਹਦਾ ਜ਼ਿਆਦਾ ਰਿਸਪੋਂਸ ਸੀ ਔਰ ਜਿਹਦੀ ਯਾਦਗਾਰੀ ਹੈ ਉਹ ਬੋਂਬੇ ਅੱਲਾਹੂ, ਮੇਰਾ ਖਿਆਲ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਐਮ ਟੀ ਵੀ 'ਤੇ, ਜਿਹਦਾ ਰਿਸਪੋਂਸ ਬਹੁਤ ਜ਼ਿਆਦਾ ਮਿਲਿਆ ਔਰ ਲੋਕਾਂ ਨੇ ਸੁਣ ਕੇ ਸਾਨੂੰ ਉਹ ਇੰਨਾ ਉਹਦੇ ਨਾਲ ਹੀ ਅਸੀਂ ਵੀ ਪੋਪੂਲਰ ਇੰਨੇ ਜ਼ਿਆਦਾ ਹੋ ਗਏ ਕਿ ਲੋਕ ਸਾਨੂੰ ਬਹੁਤ ਜ਼ਿਆਦਾ ਹੁਣ ਪਿਆਰ ਕਰਦੇ ਆ ਸਾਰੇ, ਔਰ ਕਾਫੀ ਰਿਸਪੋਂਸ ਵੀ ਇਹਦਾ ਮਿਲਿਆ। ਹੁਣ ਤਾਂ ਮੇਰਾ ਖਿਆਲ ਮੋਬਾਈਲ ਦੀ ਰਿੰਗਟੋਨ ਵੀ ਬਣ ਗਈ ਹੋਣੀ। ਅੱਛਾ ਜੀ, ਜਿਹੜੇ ਗੀਤ ਦੀ ਰਿੰਗਟੋਨ ਵੀ ਬਣ ਗਈ ਹੋਈ ਮੋਬਾਈਲ ਦੀ, ਔਰ ਇੰਨੀ ਪਾਪੂਲੈਰਿਟੀ ਜਿਸ ਗੀਤ ਨੇ ਖੱਟੀ ਹੈ, ਸੋ ਗੀਤ ਤਾਂ ਬਣਦਾ ਫਿਰ। ਅੱਲਾਹੂ ਦਾ ਆਵਾਜ਼ ਆਇਆ ਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ ਆਇਆ ਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਨਾ ਕਰ ਬੰਦਿਆ ਮੇਰੀ ਮੇਰੀ ਹੋ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ ਮੇਰੀ ਹੋ, ਨਾ ਕਰ ਬੰਦਿਆ ਮੇਰੀ ਮੇਰੀ, ਦਮ ਦਾ ਵਸਾ ਕੋਈ ਨਾ ਵਸਾ ਕੋਈ ਨਾ, ਅੱਲਾਹੂ ਦਾ ਆਵਾਜ਼ ਆਇਆ ਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ। ਸੁਫੀਆਨਾ ਕਲਾਮ ਜਾਂ ਸੂਫੀ ਗੀਤ ਜ਼ਿਆਦਾ ਤੁਹਾਨੂੰ ਪਸੰਦ ਆ, ਜਾਂ ਹਰ ਤਰ੍ਹਾਂ ਦੇ ਗੀਤ ਗਾਉਂਦੇ ਹੋ ਔਰ ਗਾਉਣ ਦਾ ਸ਼ੌਕ ਵੀ ਹੈ ਤੁਹਾਨੂੰ? ਨਹੀਂ ਜੀ, ਹਰ ਤਰ੍ਹਾਂ ਦੇ ਗੀਤ ਅਸੀਂ ਗਾਈਦੇ, ਪਰ ਲੇਕਿਨ ਅਸੀਂ ਕਮਰਸ਼ੀਅਲ 'ਚ ਰੱਖ ਕੇ ਨਹੀਂ ਗਾਈਦੇ, ਅਸੀਂ ਆਪਣੇ ਸੱਭਿਆਚਾਰ 'ਚ ਮਤਲਬ ਸ਼ਬਦ ਜਿਹੜੇ ਅਲਫਾਜ਼ ਦੇਖ ਕੇ ਸੂਫੀ 'ਚ ਰੱਖ ਕੇ ਅਸੀਂ ਗਾਈਦੇ, ਜਿਹੜਾ ਗੀਤ ਮਤਲਬ ਜੇ ਕਮਰਸ਼ੀਅਲ ਵੀ ਹੋਵੇ ਅਸੀਂ ਉਹ ਵੀ ਸੱਭਿਆਚਾਰ ਨੂੰ ਰੱਖ ਕੇ ਗਾਈਦਾ, ਵੀ ਧੀਆਂ ਭੈਣਾਂ ਜਿਹੜਾ ਸੁਣ ਕੇ ਸੁਣ ਸਕਣ ਬੈਠ ਕੇ। ਨੂਰਾ ਜੋਤੀ, ਸੁਲਤਾਨਾ ਜੋਤੀ, ਇਹ ਬੱਚੇ ਬਹੁਤ ਵਧੀਆ ਸੂਫੀ ਕਲਾਮ ਗਾਉਂਦੇ ਨੇ, ਗੁਰੂਆਂ ਪੀਰਾਂ ਜਪੀਆਂ ਤਪੀਆਂ ਗੌਸਾਂ ਪਾਕਾਂ ਅਬਦਾਲਾਂ ਦੇ ਸਭ ਦੇ ਸਾਨੂੰ ਯਾਦ ਦਿਵਾਉਂਦੇ, ਇਹਦੇ 'ਤੇ ਯਾਰ ਦੀ ਯਾਦ ਵੀ ਦਿਵਾਉਂਦੇ, ਗੁਰੂਆਂ ਪੀਰਾਂ ਦੀ ਮੁਰਸ਼ਦ ਦੀ ਯਾਦ ਵੀ ਦਿਵਾਉਂਦੇ ਨੇ, ਅਤੇ ਬਹੁਤ ਅੱਛਾ ਬੱਚੇ ਗਾਉਂਦੇ ਨੇ। ਦੱਸਿਆ ਬਚਪਨ 'ਚ ਜਦੋਂ ਪਾਪਾ ਨੇ ਤੁਹਾਨੂੰ ਗਾਉਂਦੇ ਸੁਣਿਆ, ਹੈ ਨਾ, ਉਹ ਵੀ ਬਹੁਤ ਵਧੀਆ ਗਾਉਂਦੇ, ਔਰ ਉਹਨਾਂ ਨੇ ਸੁਣਿਆ ਅਤੇ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਜੇ ਬੇਟੀਆਂ ਇੰਨਾ ਵਧੀਆ ਗਾਉਂਦੀਆਂ ਤਾਂ ਉਹਨਾਂ ਨੂੰ ਵੀ ਮੌਕਾ ਮਿਲੇ। ਸੋ ਉਹ ਜਦੋਂ ਸਿਲਸਿਲਾ ਸ਼ੁਰੂ ਹੋਇਆ, ਉਸ ਤੋਂ ਬਾਅਦ ਦਾ ਹੁਣ ਤੱਕ ਦਾ ਸਿਲਸਿਲਾ ਕਿਵੇਂ ਕਿਵੇਂ ਅੱਗੇ ਵਧਿਆ, ਥੋੜ੍ਹਾ ਜਿਹਾ ਉਹ ਦੱਸੋ ਸਾਨੂੰ। ਪਹਿਲਾ ਸਮਾਂ ਔਰ ਅੱਜ ਦਾ ਸਮਾਂ, ਪਹਿਲਾ ਸਮਾਂ ਵੀ ਸਹੀ ਸੀ ਪਰ ਉਸ ਤੋਂ ਬੈਸਟ ਅੱਜ ਦਾ ਸਮਾਂ ਹੈ, ਔਰ ਲੋਕਾਂ ਦਾ ਪਿਆਰ ਰਿਸਪੋਂਸ ਮਿਲ ਵੀ ਰਿਹਾ ਹੈ। ਅਸੀਂ ਕੈਨੇਡਾ ਵੱਖ ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਕੀਤੇ, ਸੂਫੀ ਗਾਇਕੀ ਯਾਨੀ ਸੂਫੀ ਗਾਇਕੇ ਆਏ, ਔਰ ਲੋਕਾਂ ਨੂੰ ਬਹੁਤ ਪਿਆਰ ਬਹੁਤ ਪਸੰਦ ਆਇਆ ਲੋਕਾਂ ਨੂੰ, ਉਹਨਾਂ ਦਾ ਵੀ ਬਹੁਤ ਸਾਨੂੰ ਪਿਆਰ ਮਿਲਿਆ, ਔਰ ਹਜੇ ਤਾਈਂ ਵੀ ਦੁਬਾਰਾ ਔਫਰਾਂ ਆ ਰਹੀਆਂ ਕਿ ਇਹਨਾਂ ਨੂੰ ਸੱਦੋ ਕੁੜੀਆਂ ਨੂੰ। ਸਾਨੂੰ ਖੁਸ਼ੀ ਹੈ ਕਿ ਸਾਡੀ ਗਾਇਕੀ ਸੂਫੀ ਆ ਔਰ ਅਸੀਂ ਸੂਫੀ ਹੀ ਗਾਉਂਦੇ ਹਾਂ, ਔਰ ਲੋਕ ਜ਼ਿਆਦਾ ਪਸੰਦ ਕਰਦੇ ਆ, ਔਰ ਮੈਂ ਕਹਿੰਦੀ ਕਿ ਧੀਆਂ ਭੈਣਾਂ 'ਚ ਜਿਹੜਾ ਬੈਠ ਕੇ ਸੁਣ ਸਕੇ ਉਹੀ ਸੁਣਨ ਲੋਕ, ਬਸ ਇਹ ਸੀ ਕਹਿੰਦੀ। ਦਾਦੀ ਸਾਈਂ ਦਾ ਚਮਕਿਆ ਦੀਵਾਨਾ, ਨਦੀਓ ਪਾਰ ਜਗਦਾ ਪਾਰ ਜਗਦਾ, ਅੱਲਾਹ ਫਕੀਰ ਵੀ ਚੋ।
ਤੁਸੀਂ ਮੈਨੂੰ ਦੱਸਿਆ ਕਿ ਤੁਹਾਡੀ ਲਾਈਫ ਦੇ ਵਿੱਚ ਟਵਿਸਟ ਉਸ ਵੇਲੇ ਆਇਆ ਜਦੋਂ ਤੁਸੀਂ ਬੰਬੇ ਗਾ ਕੇ ਆਏ ਔਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪਹਿਚਾਣ ਵੀ ਬਣ ਗਈ। ਜਦੋਂ ਹੁਣ ਲੋਕ ਤੁਹਾਨੂੰ ਪਹਿਚਾਣਦੇ ਮਤਲਬ ਯਾਦ ਕਰਦੇ, ਹਾਂ ਇਹ ਉਹੀ ਕੁੜੀਆਂ ਹੈ ਜੀ ਜਿਨ੍ਹਾਂ ਨੂੰ ਅਸੀਂ ਗਾਉਂਦੇ ਸੁਣਿਆ ਸੀ ਟੀਵੀ 'ਤੇ, ਔਰ ਹੁਣ ਤੁਹਾਡੇ ਸਾਹਮਣੇ ਆਉਂਦੇ, ਤੁਹਾਡੇ ਆਟੋਗ੍ਰਾਫ ਲੈਂਦੇ, ਤੁਹਾਡੀ ਇੰਟਰਵਿਊ ਲੈਂਦੇ ਆ, ਸੋ ਉਦੋਂ ਕਿਹੋ ਜਿਹਾ ਮਾਣ ਤੁਹਾਨੂੰ ਮਹਿਸੂਸ ਹੁੰਦਾ ਜਾਂ ਕਿਹੋ ਜਿਹੀ ਫੀਲਿੰਗ ਆਉਂਦੀ ਹੈ ਦਿਲ ਦੇ ਵਿੱਚ? ਉਦੋਂ ਜੀ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਇੱਕ ਤਾਂ ਯਾਦ ਵੀ ਆ ਜਾਂਦੀ, ਅਸੀਂ ਉਹ ਵੀ ਸਮੇਂ 'ਚੋਂ ਲੰਘੇ ਹਾਂ, ਔਰ ਅੱਜ ਸਾਨੂੰ ਲੋਕ ਇੰਨਾ ਪਿਆਰ ਕਰਦੇ ਆ, ਔਰ ਲੋਕ ਸਾਨੂੰ ਇੰਨਾ ਰਿਸਪੋਂਸ ਦਿੰਦੇ ਨੇ ਜਦੋਂ ਸਾਡੇ ਨਾਲ ਸਾਰੇ ਸਨੈਪ ਖਿਚਵਾਉਂਦੇ ਆ, ਤਾਂ ਸਾਡਾ ਵੀ ਦਿਲ ਖੁਸ਼ ਹੋ ਜਾਂਦਾ। ਬਾਕੀ ਉਮੀਦ ਅਸੀਂ ਇਹੀ ਕਰਦੇ ਹਾਂ ਲੋਕ ਸਾਨੂੰ ਪਿਆਰ ਕਰਨ ਔਰ ਲੋਕਾਂ ਦਾ ਰਿਸਪੋਂਸ ਮਿਲੇ। ਔਰ ਕੋਈ ਗੱਲ ਨਹੀਂ ਜੀ, ਅੱਜ ਮੈਂ ਵੀ ਤੁਹਾਡੇ ਨਾਲ ਸਨੈਪ ਖਿਚਵਾ ਕੇ ਜਾਊਂਗੀ। ਇੱਥੇ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਪੰਜਾਬ 'ਚੋਂ ਅਸੀਂ ਸ਼ਹਿਰਾਂ ਦੇ ਮਤਲਬ ਛੋਟੀ ਜਗ੍ਹਾ ਤੋਂ ਜਾਂ ਸ਼ਹਿਰਾਂ ਦੇ ਵਿੱਚੋਂ ਉੱਠ ਕੇ ਅਸੀਂ ਬਾਹਰ ਜਾਂਦੇ ਹਾਂ, ਬੰਬੇ ਸਾਈਡ 'ਤੇ ਜਾਂਦੇ ਹਾਂ, ਖਾਸ ਕਰ ਕੁੜੀਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਡਿਫਿਕਲਟੀਜ਼ ਆਉਂਦੀਆਂ। ਖੈਰ ਤੁਹਾਡੀ ਫੈਮਿਲੀ ਸਪੋਰਟ ਬਹੁਤ ਜ਼ਿਆਦਾ, ਤੁਹਾਡੇ ਡੈਡ ਬਹੁਤ ਸਪੋਰਟ ਕਰਦੇ ਆ, ਲੇਕਿਨ ਫਿਰ ਵੀ ਕਦੇ ਲੱਗਾ ਕਿ ਇੱਕ ਜਿਵੇਂ ਕੁੜੀ ਹੋਣ ਦੇ ਨਾਤੇ, ਕੁੜੀਆਂ ਹੋਣ ਦੇ ਨਾਤੇ ਸਾਨੂੰ ਵੀ ਉਹ ਪ੍ਰੋਬਲਮਸ ਫੇਸ ਕਰਨੀਆਂ ਪਈਆਂ? ਖਾਸ ਕਰਕੇ ਸਾਡੀ ਬਰਾਦਰੀ 'ਚ ਕੁੜੀਆਂ ਨੂੰ ਗਾਉਣ ਦਾ ਹੈ ਨਹੀਂ, ਯਾਨੀ ਕੁੜੀਆਂ ਦਾ ਇਹ ਕੰਮ ਨਹੀਂ, ਕੁੜੀਆਂ ਨੂੰ ਨਹੀਂ ਮੰਨਦੇ ਕਿ ਇਹਨੂੰ ਕੁੜੀ ਨਹੀਂ ਗਾ ਸਕਦੀ। ਔਰ ਸਾਡੇ ਪੜਨਾਨੀ ਜੀ ਬੀਬੀ ਨੂਰਾਂ ਜੀ ਬਹੁਤ ਅੱਛਾ ਗਾਉਂਦੇ ਸੀ, ਔਰ ਸਾਰਿਆਂ ਨੇ ਕਾਫੀ ਸੁਣਿਆ, ਉਹਨਾਂ ਨੂੰ ਅੱਛੀ ਤਰ੍ਹਾਂ ਬਹੁਤ ਪਾਪੂਲਰ ਹੋਏ, ਜ਼ਿਆਦਾ ਉਹਨਾਂ ਨੂੰ ਵੀ ਬਹੁਤ ਪਿਆਰ ਮਿਲਿਆ। ਪਹਿਲੀ ਗੱਲ ਹੈ ਕਿ ਸਾਡੀ ਬਰਾਦਰੀ ਦੇ ਵਿੱਚ ਲੜਕੀ ਨੂੰ ਗਾਉਣ ਦੀ ਇਜਾਜ਼ਤ ਨਹੀਂ ਸੀਗੀ। ਲੋਕਾਂ ਨੇ ਸਾਡੇ ਵਿੱਚ ਵੀ ਕਾਫੀ ਜਿਹੜੇ ਸੀਗੇ ਉਹਨਾਂ ਨੇ ਵੀ ਬੜਾ ਮਹਿਸੂਸ ਕੀਤਾ ਕਿ ਕੁੜੀਆਂ ਨੂੰ ਲਾ ਲਿਆ ਗਾਉਣ ਜਾਂ ਕਿੱਦਾਂ। ਅੱਜ ਉਹ ਹੀ ਜਿਹੜੇ ਸਾਨੂੰ ਰੋਕ ਰਹੇ ਸੀ ਉਹ ਹੀ ਬੜੇ ਖੁਸ਼ ਹੈ ਜੀ, ਮਿਲ ਕੇ ਜਾਂਦੇ ਆ ਜੀ, ਔਰ ਬੜਾ ਪਿਆਰ ਦਿੰਦੇ ਕਿ ਬਹੁਤ ਵਧੀਆ ਜੀ, ਔਰ ਉਸ ਪਰਮਾਤਮਾ ਦੀ ਮਾਲਕ ਦੀ ਮਿਹਰ ਹੈ ਜੀ। ਖਾਸ ਕਰਕੇ ਮੰਮੀ ਪਾਪਾ ਦੀ ਸਪੋਰਟ ਬਹੁਤ ਜ਼ਿਆਦਾ ਹੈ, ਔਰ ਜੇ ਅਸੀਂ ਚੰਗੇ ਹਾਂ ਤਾਂ ਸਾਰੇ ਚੰਗੇ ਹੈ ਜੀ, ਔਰ ਵਧੀਆ ਰਿਸਪੋਂਸ ਮਿਲ ਰਿਹਾ ਗਾਇਕੀ ਦਾ। ਬਾ ਠੀਕ ਹੈ, ਅਸੀਂ ਜੋ ਗਾਇਕੀ 'ਚ ਪਏ ਹਾਂ ਮਾੜੀ ਗਾਇਕੀ ਨਹੀਂ ਹੈ, ਬਹੁਤ ਅੱਛੀ ਗਾਇਕੀ ਹੈ, ਧੀਆਂ ਭੈਣਾਂ 'ਚ ਬੈਠ ਕੇ ਸੁਣਨ ਵਾਲੀ ਗਾਇਕੀ, ਇਸ ਕਰਕੇ ਸਾਨੂੰ ਕੋਈ ਟੈਨਸ਼ਨ ਨਹੀਂ। ਦਿਲ ਭਰ ਤੋਂ ਦਿਲ ਸਦਕੇ ਕੀਤਾ, ਦਿਲ ਭਰ ਦੇ ਕਮਿਆਂ ਵੇ, ਦਿਲ ਭਰ ਤੋਂ ਦਿਲ ਸਦਕੇ ਕੀਤਾ, ਦਿਲ ਭਰ ਦੇ ਕਮਿਆਂ ਵੇ, ਜਾਨ ਜਾਂਦੀ ਤੇ ਜਾਣਦੇ ਓ ਮੈਂ, ਜਾਨ ਜਾਂਦੀ ਤੇ ਜਾਣਦੇ ਮੇਰੇ ਯਾਰ ਮਲੂ ਰਹਿ ਜਾਵੇ, ਕੋਈ ਅਸਰਾ ਵਿੱਚ ਤੇਰੇ ਤੇ ਆਉਂਦਾ ਜਾਂਦਾ। ਮਾਂ ਬਾਪ ਦਾ ਸਪੋਰਟ ਤੁਹਾਡੇ ਨਾਲ ਹੈ ਔਰ ਅਸੀਂ ਠੀਕ ਹੈਗੇ ਹਾਂ ਤਾਂ ਫਿਰ ਸਾਰੀ ਦੁਨੀਆਂ ਠੀਕ ਹੈ, ਹੈ ਨਾ। ਮਤਲਬ ਜੇ ਡਰ ਕੇ ਕਿ ਅਸੀਂ ਕੁੜੀਆਂ ਹੈਗੀਆਂ ਅਸੀਂ ਬਾਹਰ ਨਹੀਂ ਜਾਣਾ, ਕੰਮ ਨਹੀਂ ਕਰਨਾ, ਫਿਰ ਤਾਂ ਕੰਮ ਹੋ ਹੀ ਨਹੀਂ ਸਕਦਾ। ਸੋ ਇੱਥੇ ਜ਼ਰੂਰ ਪੁੱਛਣਾ ਚਾਹਾਂਗੀ ਕਿ ਸੂਫੀ ਕਲਾਮ ਤੁਹਾਡਾ ਫੇਵਰੇਟ ਜਿਹੜਾ ਫੋਟੇ ਹੈ, ਤੁਸੀਂ ਗਾਉਂਦੇ ਹੋ, ਸੋ ਫੇਵਰੇਟ ਜਿਹੜਾ ਸੂਫੀ ਸਿੰਗਰ ਕੌਣ ਹੈ ਤੁਹਾਡਾ? ਸਾਡੇ ਫੇਵਰੇਟ ਸਿੰਗਰ ਜੀ ਨੁਸਰਤ ਫਤਿਹ ਅਲੀ ਖਾਨ ਔਰ ਲਤਾ ਜੀ ਔਰ ਕਿਸ਼ੋਰ ਜੀ ਔਰ ਸਾਡੇ ਪਾਪਾ ਜੀ। ਸੋ ਇੰਨੇ ਸਾਰੇ ਫੇਵਰੇਟ ਸਿੰਗਰ ਨੇ, ਸੋ ਸੂਫੀ ਕਲਾਮ ਹੁਣ ਕਿੰਨਾ ਦਾ ਸੁਣਾਓਗੇ? ਫੇਵਰੇਟ ਸਿੰਗਰ ਨੁਸਰਤ ਫਤਿਹ ਅਲੀ ਖਾਨ ਜੀ ਦਾ ਜਾਂ ਪਾਪਾ ਜੀ ਦਾ ਗਾਣਾ? ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਸੱਪਾਂ ਵਾਂਗਰ ਡੰਗਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਹੋਰ ਕਿਸੇ ਵੱਲ ਜਾਣ ਨਾ ਦੇਵਣ, ਹੋਰ ਕਿਸੇ ਵੱਲ, ਹੋਰ ਕਿਸੇ ਵੱਲ ਜਾਣ ਨਾ ਦੇਵਣ, ਹੋਰ ਕਿਸੇ ਵੱਲ ਜਾਣ ਨਾ ਦੇਵਣ, ਆਪਣੇ ਰੰਗ ਵਿੱਚ ਰੰਗਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ। ਕਿਆ ਬਾਤ ਹੈ ਜੀ, ਬਹੁਤ ਹੀ ਖੂਬਸੂਰਤ। ਔਰ ਮੈਨੂੰ ਲੱਗਦਾ ਹੁਣ ਪਾਪਾ ਜੀ ਦੀ ਵਾਰੀ, ਪਾਪਾ ਜੀ ਦਾ ਜਿਹੜਾ ਫੇਵਰੇਟ ਕਲਾਮ ਤੁਹਾਨੂੰ ਬਹੁਤ ਪਸੰਦ ਆ ਜਾਂ ਗੀਤ ਤੁਹਾਨੂੰ ਬਹੁਤ ਪਸੰਦ ਆ, ਉਹ ਵੀ ਹੋ ਜਾਏ ਫਿਰ। ਦਿਲ ਯਾਦਾਂ ਦੇ ਸਮੁੰਦਰਾਂ 'ਚ ਡੁੱਬਿਆ ਹੀ ਰਹਿੰਦਾ ਏ,
ਉਹਦੇ ਹੀ ਖਿਆਲਾਂ ਵਿੱਚ ਖੁੱਬਿਆ ਹੀ ਰਹਿੰਦਾ ਏ, ਜਦੋਂ ਤੋਂ ਹੀ ਯਾਰਾਂ ਦੇ ਸਹਾਰੇ ਛੁੱਟ ਗਏ ਨੇ, ਜਦੋਂ ਤੋਂ ਹੀ ਯਾਰਾਂ ਦੇ ਸਹਾਰੇ ਛੁੱਟ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ। ਹੁਣ ਮੈਂ ਤਾਂ ਇਹ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸਟੇਜ 'ਤੇ ਗਾਇਆ, ਫਿਰ ਉਸ ਤੋਂ ਬਾਅਦ ਟੀ ਵੀ 'ਤੇ ਗਾਇਆ, ਅਤੇ ਅੱਗੇ ਹੁਣ ਕੀ ਮਤਲਬ ਫਿਲਮਾਂ 'ਚ ਵੀ ਹੋ ਰਿਹਾ ਕੰਮ ਜਾਂ ਫਿਲਮਾਂ 'ਚ ਵੀ ਗਾ ਰਹੇ ਹੋ ਕਿਤੇ? ਹਾਂਜੀ, 3 ਫਿਲਮਾਂ ਦੇ ਵਿੱਚ ਅਸੀਂ ਗਾਇਆ ਜੀ, ਔਰ 2 ਫਿਲਮਾਂ ਦੇ ਵਿੱਚ ਮੇਰੀ ਛੋਟੀ ਸਿਸਟਰ ਨੇ, ਇੱਕ ਲੋਰੀ ਟਾਈਪ ਕਿੱਸਾ ਨਾਬਰ, 2 ਫਿਲਮਾਂ ਦਾ ਨਾਮ ਹੈ ਜਿਨ੍ਹਾਂ ਨੇ ਜਿਹੜੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਗਾਇਆ, ਔਰ ਇੱਕ ਲੋਰੀ ਟਾਈਪ ਗੀਤ ਹੈ, ਇੱਕ ਸ਼ਬਦ ਹੈ, ਔਰ ਜਿਸ ਫਿਲਮ 'ਚ ਅਸੀਂ ਹੁਣ ਗਾਇਆ ਉਹਦਾ ਤਾਂ ਮੈਨੂੰ ਨਾਮ ਵੀ ਨਹੀਂ ਪਤਾ ਜੀ, ਔਰ ਇੰਨਾ ਪਤਾ ਕਿ ਅਜੇ ਦੇਵਗਨ ਜੀ ਉਹਦੇ ਵਿੱਚ ਉਸ ਫਿਲਮ ਦੇ ਵਿੱਚ, ਔਰ ਉਹਦੇ ਵਿੱਚ ਮਚੋਰ ਜਿਹਾ ਬਹੁਤ ਅੱਛਾ ਗਾਣਾ ਹੈ, ਲਾਲ ਬੱਤੀ ਲਾਲ ਬੱਤੀ ਲਾਲ, ਤੂੰ ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਤੂੰ ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਕੋਈ MLA ਕਾ ਪੋਤਾ ਕੋਈ MP ਕਾ ਦਮਾਗ, ਕੋਈ ਨਸ਼ਾ ਚੜ੍ਹਾ ਦੇ ਪਾਵਰ ਕਾ ਤੂੰ ਨੱਚ ਸਾਰੀ ਰਾਤ, ਕੋਈ MLA ਕਾ ਪੋਤਾ ਕੋਈ MP ਕਾ ਦਮਾਗ, ਕੋਈ ਨਸ਼ਾ ਚੜ੍ਹਾ ਦੇ ਪਾਵਰ ਕਾ ਤੂੰ ਨੱਚ ਸਾਰੀ ਰਾਤ, ਤੂੰ ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ, ਲਾ ਦੇ ਲਾਲ ਬੱਤੀ ਲਾਲ ਬੱਤੀ ਲਾਲ ਬੱਤੀ ਕੀ ਕਾਰ। ਕਿਆ ਬਾਤ ਹੈ ਜੀ, ਬਹੁਤ ਖੂਬਸੂਰਤ ਗਾਣਾ ਔਰ ਬਹੁਤ ਇੰਜੋਏ ਕਰ ਰਹੇ ਸੀ, ਲੇਕਿਨ ਤੁਹਾਡੇ ਜੋਨਰ ਤੋਂ ਮਤਲਬ ਜਿੱਦਾਂ ਦਾ ਗੀਤ ਤੁਸੀਂ ਗਾਉਂਦੇ ਹੋ ਉਹ ਤੋਂ ਬਿਲਕੁਲ ਹਟ ਕੇ ਸੀ, ਮੇਰਾ ਖਿਆਲ ਤਾਂ ਹੀ ਸ਼ਾਇਦ ਇੰਜੋਏ ਵੀ ਕਰ ਰਹੇ ਸੀ ਉਸ ਗੀਤ ਨੂੰ, ਲੇਕਿਨ ਹੁਣ ਮੈਨੂੰ ਲੱਗਦਾ ਲੋਹੜੀ ਜਿਹੜੀ ਤੁਸੀਂ ਗੀਤ ਉਹਦਾ ਗਾਇਆ ਹੈ ਉਹਦੀਆਂ ਪਲੀਜ਼ ਉਹਦੀਆਂ ਵੀ 2 ਲਾਈਨਾਂ ਹੋ ਜਾਣ। ਅੰਬਰੀ ਚੁਬਾਰਾ ਮਾਏ ਅੰਬਰੀ ਬਣਾ ਨੀ ਬਾਲੜੇ ਨੂੰ ਅੰਬਾਂ ਵਾਲੀ ਕੋਠੜੀ ਬਠਾ ਗਏ, ਅੰਬਰੀ ਚੁਬਾਰਾ ਮਾਏ ਅੰਬਰੀ ਬਣਾ ਨੀ ਬਾਲੜੇ ਨੂੰ ਅੰਬਾਂ ਵਾਲੀ ਕੋਠੜੀ ਬਠਾ, ਨੀ ਬਾਲੜੇ ਨੂੰ ਅੰਬਾਂ ਵਾਲੀ ਕੋਠੜੀ ਬਠਾ। ਥੈਂਕ ਯੂ ਸੋ ਮਚ ਜੀ, ਬਹੁਤ ਖੂਬਸੂਰਤ ਗੀਤ ਹੈ ਔਰ ਮੈਨੂੰ ਸ਼ਿਓਰ ਹੈ ਕਿ ਜਿਹੜੇ ਗੀਤਾਂ ਨੂੰ ਤੁਸੀਂ ਇੰਨਾ ਇੰਜੋਏ ਕਰ ਰਹੇ ਹੋ ਫਿਲਮਾਂ ਵਿੱਚ ਗਾ ਕੇ ਉਹ ਲੋਕਾਂ ਨੂੰ ਵੀ ਬਹੁਤ ਪਸੰਦ ਆਉਣਗੇ। ਮੈਨੂੰ ਪਤਾ ਕਿ ਤੁਸੀਂ ਦੋਨੋਂ ਬਹੁਤ ਥੱਕੇ ਹੋਏ ਹੋ, ਗਲਾ ਬੈਠਾ ਹੋਇਆ, ਅੱਖਾਂ ਵੀ ਦੁੱਖ ਰਹੀਆਂ, ਲੇਕਿਨ ਉਸਦੇ ਬਾਵਜੂਦ ਤੁਸੀਂ ਇੰਨਾ ਟਾਈਮ ਕੱਢਿਆ, ਇੰਨਾ ਸਮਾਂ ਕੱਢਿਆ, ਇੰਨੇ ਪਿਆਰੇ ਪਿਆਰੇ ਗੀਤ ਸਾਨੂੰ ਸੁਣਾਏ ਔਰ ਇੰਨੀਆਂ ਸਾਰੀਆਂ ਗੱਲਾਂ ਕੀਤੀਆਂ, ਥੈਂਕ ਯੂ ਸੋ ਮਚ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। Oh!
ਪਰ ਨਾਨੀ ਜੀ ਨੂੰ ਵੀ ਜਿਹੜਾ ਹੈਗਾ ਇੱਕ ਸ਼ਰਧਾਂਜਲੀ ਮਿਲੇਗੀ ਕਿ ਜੇ ਤੁਸੀਂ ਉਹਨਾਂ ਦਾ ਗੀਤ ਦੋ ਲਾਈਨਾਂ ਸਾਡੇ ਰੂਬਰੂ ਕਰੋਗੇ। ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਦੀਵਾ ਬਾਲ ਕੇ ਮਟਾ ਲੈ ਹਨੇਰਾ ਨੀ, ਦੀਵਾ ਬਾਲ ਕੇ ਮਟਾ ਲੈ ਹਨੇਰਾ ਨੀ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ। ਕਿਆ ਬਾਤ ਹੈ ਜੀ, ਬਹੁਤ ਹੀ ਖੂਬਸੂਰਤ, ਵਾਕਈ ਬਹੁਤ ਮਜ਼ਾ ਆਇਆ। ਮੈਨੂੰ ਇਹ ਦੱਸੋ ਕਿ ਫੈਮਿਲੀ ਵਿੱਚ ਪੜਨਾਨੀ ਜੀ ਕਹਿੰਦੇ ਨੇ, ਬੀਬੀ ਨੂਰਾਂ ਜੀ ਜਿਹਨਾਂ ਦਾ ਨਾਮ ਸ਼ਾਇਦ ਬਹੁਤ ਹੀ ਸਤਿਕਾਰ ਦੇ ਨਾਲ ਲਿਆ ਜਾਂਦਾ, ਔਰ ਤੁਸੀਂ ਉਹਨਾਂ ਦਾ ਗੀਤ ਗਾਇਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਲੇਕਿਨ ਕਦੀ ਫੈਮਿਲੀ ਦੇ ਵਿੱਚ ਇਹ ਲੱਗਾ ਕਿ ਕਿ ਸਾਨੂੰ ਇੱਥੋਂ ਹੀ ਸਿੱਖਣ ਨੂੰ ਮਿਲੇਗਾ, ਜਾਂ ਤੁਹਾਨੂੰ ਲੱਗਦਾ ਸੀਗਾ ਕਿ ਨਹੀਂ ਬਾਹਰ ਜਾ ਕੇ ਸਿੱਖਾਂਗੇ ਤਾਂ ਜ਼ਿਆਦਾ ਵਧੀਆ ਸੀਗਾ? ਨਹੀਂ, ਇੱਦਾਂ ਦੀ ਗੱਲ ਤਾਂ ਸੋਚੀ ਵੀ ਨਹੀਂ ਕਦੀ, ਪਰ ਵਿਸ਼ਵਾਸ ਸੀਗਾ ਕਿਉਂਕਿ ਸਾਡਾ ਸਾਰਾ ਖਾਨਦਾਨ ਹੀ ਇਸੇ ਸਿੰਗਿੰਗ ਲਾਈਨ 'ਚ ਹੀ ਹੈ। ਪਾਣੀ ਸਾਰੇ ਗਾਰ ਰੇ ਧਰ, ਪਾਣੀ ਸਾਰੇ ਗਾਰ ਰੇ ਧਰ, ਪਾਣੀ ਸਾਰੇ ਗਾਰ ਰੇ ਧਰ, ਪਾਣੀ ਸਾਰੇ ਗਾਰ ਨੀਰੇ ਨੀਰੇ ਸਾਂ। ਨੀ ਛੋਟੀ ਉਮਰ ਹੈ, ਪੜ੍ਹਾਈ ਵੀ ਨਾਲ ਨਾਲ ਬਹੁਤ ਜ਼ਰੂਰੀ ਹੁੰਦੀ ਹੈ ਹਰ ਕਿਸੇ ਲਈ, ਅਤੇ ਇਹ ਨਹੀਂ ਲੱਗਦਾ ਕਿ ਪੜ੍ਹਾਈ ਜਿਹੜੀ ਹੈ ਉਹ ਇਗਨੋਰ ਹੋ ਰਹੀ ਹੈ, ਜਾਂ ਪੜ੍ਹਾਈ ਵੀ ਜ਼ਿਆਦਾ ਜ਼ਰੂਰੀ ਹੈ, ਜਾਂ ਮੈਨੇਜ ਕਿੱਦਾਂ ਕਰਦੇ ਹੋ ਦੋਨੋਂ ਚੀਜ਼ਾਂ ਨੂੰ? ਕਿ ਮੈਂ ਪੜ੍ਹਾਈ ਆਪਣੀ ਮੈਨੇਜ ਕਰ ਲੈਂਦੀ ਹਾਂ, ਫਿਰ ਗਾਉਣ ਦੇ ਨਾਲ ਆਪਣੇ ਆਪ, ਮਤਲਬ ਮੈਂ ਆਪਣੇ ਵੱਲੋਂ ਖਿੱਚ ਤੋਂ ਪੂਰੀ ਕਰ ਲੈਂਦੀ ਹਾਂ। ਓਕੇ, ਚਲੋ ਜੀ, ਪੜ੍ਹਾਈ ਦੇ ਵਾਕਈ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਇੱਕ ਮੁਕਾਮ 'ਤੇ ਪਹੁੰਚ ਜਾਂਦੇ ਹਾਂ ਸਾਨੂੰ ਸ਼ਾਇਦ ਪੜ੍ਹਨਾ ਲਿਖਣਾ ਵੀ ਇੱਕ ਬਹੁਤ ਜ਼ਰੂਰੀ ਹੋ ਜਾਂਦਾ। ਤੁਸੀਂ ਬਹੁਤ ਸਾਰੀ ਸਟੇਜ 'ਤੇ ਪਰਫੋਰਮ ਕੀਤਾ, ਅਲੱਗ ਅਲੱਗ ਜਗ੍ਹਾ 'ਤੇ ਗਏ ਹੋ, ਪੂਰੀ ਦੁਨੀਆ ਘੁੰਮੀ ਹੈ, ਸਭ ਤੋਂ ਬੈਸਟ ਮੂਮੈਂਟ ਜਿਹੜਾ ਹੁਣ ਤੱਕ ਦਾ ਕਿਹੜਾ ਰਿਹਾ? ਸ਼ੋਅਜ਼ ਤਾਂ ਕਾਫੀ ਬਹੁਤ ਵਧੀਆ ਗਏ, ਔਰ ਜਿਹਦਾ ਜ਼ਿਆਦਾ ਰਿਸਪੋਂਸ ਸੀ ਔਰ ਜਿਹਦੀ ਯਾਦਗਾਰੀ ਹੈ ਉਹ ਬੋਂਬੇ ਅੱਲਾਹੂ, ਮੇਰਾ ਖਿਆਲ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਐੱਮ ਟੀ ਵੀ 'ਤੇ ਜਿਹਦਾ ਰਿਸਪੋਂਸ ਬਹੁਤ ਜ਼ਿਆਦਾ ਮਿਲਿਆ ਔਰ ਲੋਕਾਂ ਨੇ ਸੁਣ ਕੇ ਸਾਨੂੰ ਉਹ ਇੰਨਾ, ਉਹਦੇ ਨਾਲ ਹੀ ਅਸੀਂ ਵੀ ਪੋਪੂਲਰ ਇੰਨੇ ਜ਼ਿਆਦਾ ਹੋ ਗਏ ਕਿ ਲੋਕ ਸਾਨੂੰ ਬਹੁਤ ਜ਼ਿਆਦਾ ਹੁਣ ਪਿਆਰ ਕਰਦੇ ਆ ਸਾਰੇ, ਔਰ ਕਾਫੀ ਰਿਸਪੋਂਸ ਵੀ ਇਹਦਾ ਮਿਲਿਆ। ਹੁਣ ਤਾਂ ਮੇਰੇ ਖਿਆਲ ਮੋਬਾਈਲ ਦੀ ਰਿੰਗਟੋਨ ਵੀ ਬਣ ਗਈ ਹੋਣੀ। ਅੱਛਾ ਜੀ, ਜਿਹੜੇ ਗੀਤ ਦੀ ਰਿੰਗਟੋਨ ਵੀ ਬਣ ਗਈ ਹੋਈ ਮੋਬਾਈਲ ਦੀ, ਔਰ ਇੰਨੀ ਪਾਪੂਲੈਰਿਟੀ ਜਿਸ ਗੀਤ ਨੇ ਖੱਟੀ ਹੈ, ਸੋ ਗੀਤ ਤੇ ਬਣਦਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਜੀ, ਮੈਂ ਰਿਦਮ ਅਰੋੜਾ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਸ਼ੋਅ ਦੇ ਵਿੱਚ, ਜਿਸਦਾ ਨਾਮ ਹੈ ਜੀ ਸਜਰੇ ਸੁਰ। ਔਰ ਅੱਜ ਮੈਂ ਇੱਕ ਸੁਰ ਨਹੀਂ ਬਲਕਿ ਦੋ ਸੁਰ ਲੈ ਕੇ ਆਈ ਹਾਂ, ਉਹ ਦੋ ਪੈਣਾ ਜਿਨ੍ਹਾਂ ਨੂੰ ਸੁਰ ਤੇ ਸੰਗੀਤ ਵਿਰਾਸਤ ਵਿੱਚ ਮਿਲਿਆ। ਮੇਰੇ ਨਾਲ ਹੈ ਜੀ ਸੁਲਤਾਨਾ ਨੂਰਾ ਤੇ ਜੋਤੀ ਨੂਰਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੁਲਤਾਨਾ, ਜੋਤੀ, ਇੰਨੀ ਛੋਟੀ ਉਮਰ ਦੇ ਵਿੱਚ ਇੱਕ ਮੁਕਾਮ ਹਾਸਲ ਕਰਨਾ ਔਰ ਲੋਕਾਂ ਦੇ ਸਾਹਮਣੇ ਆ ਕੇ ਗਾਣਾ, ਬਹੁਤ ਵੱਡੀ ਗੱਲ ਹੈ, ਸੋ ਕਿਹੋ ਜਿਹਾ ਮਹਿਸੂਸ ਹੁੰਦਾ? ਬਹੁਤ ਅੱਛਾ ਲੱਗਦਾ ਔਰ ਬਹੁਤ ਸੁਣ ਕੇ ਖੁਸ਼ੀ ਹੋਈ, ਤੁਸੀਂ ਸਾਨੂੰ ਬਹੁਤ ਅੱਛੀ ਗੱਲ ਪੁੱਛੀ, ਕਿਉਂਕਿ ਲੋਕ ਸਾਡੀ ਗਾਇਕੀ ਨੂੰ, ਜੋ ਅਸੀਂ ਗਾਇਕੀ ਗਾਉਂਦੇ ਹਾਂ, ਬਹੁਤ ਅੱਛੀ ਗਾਇਕੀ, ਸੂਫੀ ਗਾਇਕੀ ਹੈ, ਲੋਕ ਸਾਡੀ ਗਾਇਕੀ ਨੂੰ ਪਸੰਦ ਬਹੁਤ ਜ਼ਿਆਦਾ ਕਰਦੇ। ਉਸ ਤੋਂ ਬਾਅਦ
ਕਾਫੀ ਲੋਕਾਂ ਦਾ ਸਾਨੂੰ ਆਸ਼ੀਰਵਾਦ ਮਿਲਦਾ, ਦੁਆਵਾਂ ਮਿਲਦੀਆਂ ਔਰ ਇਹ ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਔਰ ਅਸੀਂ ਇਹ ਚਾਹਾਂਗੇ ਕਿ ਸਾਰੀ ਉਮਰ ਇਹ ਸਾਨੂੰ ਮਿਲਦਾ ਰਹੇ। ਜੋਤੀ, ਤੁਹਾਡੀ ਫੈਮਿਲੀ ਦੇ ਵਿੱਚ ਜਿਹੜਾ ਹੈਗਾ ਸੰਗੀਤ ਵਿਰਾਸਤ ਦੇ ਵਿੱਚ ਮਿਲਿਆ, ਤੁਹਾਨੂੰ ਮਾਹੌਲ ਇਹੋ ਜਿਹਾ ਮਿਲਿਆ, ਲੇਕਿਨ ਕਦੀ ਇਹੋ ਜਿਹਾ ਮਹਿਸੂਸ ਹੋਇਆ ਕਿ ਨਹੀਂ ਅਸੀਂ ਸਿੰਗਰ ਨਹੀਂ ਬਣਨਾ, ਅਸੀਂ ਕੁਛ ਹੋਰ ਬਣਨਾ ਚਾਹੁੰਦੇ ਸੀਗੇ? ਨਹੀਂ ਜੀ, ਮੈਂ 5 ਸਾਲ ਦੀ ਸੀਗੀ ਜਦੋਂ ਅਸੀਂ ਗਾਉਣਾ ਸ਼ੁਰੂ ਕੀਤਾ। ਮੈਂ ਆਪਣੀ ਫਰੈਂਡਸ ਦੇ ਨਾਲ ਖੇਡ ਰਹੀ ਸੀਗੀ ਅਤੇ ਪਾਪਾ ਨੇ ਮੈਨੂੰ ਦੇਖ ਕੇ ਬੁਲਾਇਆ ਅਤੇ ਅਸੀਂ ਨਾਨੀ ਜੀ ਦਾ ਗਾਣਾ ਗਾ ਰਹੇ ਸੀਗੇ, ਕੁੱਲੀ ਵਿੱਚੋਂ ਨਹੀਂ ਯਾਰ ਲੱਭ ਲਿਆ। ਔਰ ਜਦੋਂ ਮੇਰਾ ਇਹ ਨਾਲ ਧਿਆਨ ਪਿਆ ਅਤੇ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਬੇਟੇ ਵੀ ਇੱਥੇ ਰਿਦਮ ਔਰ ਮਿਊਜ਼ਿਕ 'ਚ ਤੁਸੀਂ ਗਾਓਗੇ? ਇਹ ਕਹਿੰਦੇ ਬਿਲਕੁਲ ਗਾਵਾਂਗੇ। ਚਲੋ ਇਹਨਾਂ ਨੇ ਗਾਈ, ਜਿੰਨੀ ਕੁ ਲਾਈਨ ਇਹਨਾਂ ਨੂੰ ਯਾਦ ਸੀ, ਕੁੱਲੀ ਵਿੱਚੋਂ ਨਹੀਂ ਯਾਰ ਲੱਭ ਲਿਆ, ਉਹ ਜਦੋਂ ਗਾਈ ਤਾਂ ਬੜਾ ਵਧੀਆ ਲੱਗਾ ਔਰ ਇਹਨਾਂ ਨੂੰ ਉਦੋਂ ਤੋਂ ਹੀ ਮੈਂ ਗਾਈਡ ਕਰਨਾ ਸ਼ੁਰੂ ਕਰਤਾ। ਮੈਂ ਇੱਕੋ ਹੀ ਸੋਚਿਆ ਕਿ ਬੱਚੇ, ਜੇ ਬੱਚਿਆਂ 'ਚ ਕੋਈ ਟੈਲੈਂਟ ਹੈ ਤਾਂ ਇਹਨਾਂ ਨੂੰ ਕਿਉਂ ਨਾ ਪੇਸ਼ ਕੀਤਾ ਜਾਵੇ, ਅੱਗੇ ਇਹਨਾਂ ਨੂੰ ਵਧਾਇਆ ਜਾਵੇ। ਪਾਪਾ ਵੱਲੋਂ ਹੌਂਸਲਾ ਅਫਜ਼ਾਈ ਨਾ ਮਿਲਦੀ ਤਾਂ ਫਿਰ ਸਾਡੇ ਰੂਬਰੂ ਕਿੱਦਾਂ ਹੁੰਦੇ? ਓਕੇ, ਤੁਸੀਂ ਦੱਸਿਆ ਕਿ ਨਾਨੀ ਜੀ ਦਾ ਗੀਤ ਇਹਨਾਂ ਨੇ ਦੱਸਿਆ ਕਿ ਜੋ ਪਹਿਲੇ ਗਾ ਰਹੇ ਸੀਗੇ, ਅਤੇ ਮੈਨੂੰ ਲੱਗਦਾ ਕਿ ਇਸ 'ਤੇ ਜਿਹੜਾ ਹੈ ਉਹ ਤੁਹਾਡੀ ਜਿਹੜੀ ਨਾਨੀ ਜੀ ਨੂੰ ਵੀ ਫੋਟੇ ਆ, ਤੁਸੀਂ ਗਾਉਂਦੇ ਹੋ। ਸੋ ਫੇਵਰੇਟ ਜਿਹੜਾ ਸੂਫੀ ਸਿੰਗਰ ਕੌਣ ਆ ਤੁਹਾਡਾ? ਸਾਡੇ ਫੇਵਰੇਟ ਸਿੰਗਰ ਜੀ ਨੁਸਰਤ ਫਤਿਹ ਅਲੀ ਖਾਨ ਔਰ ਲਤਾ ਜੀ ਔਰ ਕਿਸ਼ੋਰ ਜੀ ਔਰ ਸਾਡੇ ਪਾਪਾ ਜੀ। ਸੋ ਇੰਨੇ ਸਾਰੇ ਫੇਵਰੇਟ ਸਿੰਗਰ ਨੇ, ਸੋ ਸੂਫੀ ਕਲਾਮ ਹੁਣ ਕਿੰਨਾ ਦਾ ਸੁਣਾਓਗੇ? ਫੇਵਰੇਟ ਸਿੰਗਰ ਨੁਸਰਤ ਫਤਿਹ ਅਲੀ ਖਾਨ ਜੀ ਦਾ ਜਾਂ ਪਾਪਾ ਜੀ ਦਾ ਗਾਣਾ? ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਸੱਪਾਂ ਵਾਂਗਰ ਡੰਗਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ। ਹੋਰ ਕਿਸੇ ਵੱਲ ਜਾਣ ਨਾ ਦੇਵਣ, ਹੋਰ ਕਿਸੇ ਵੱਲ, ਹੋਰ ਕਿਸੇ ਵੱਲ ਜਾਣ ਨਾ ਦੇਵਣ, ਹੋਰ ਕਿਸੇ ਵੱਲ ਜਾਣ ਨਾ ਦੇਵਣ, ਆਪਣੇ ਰੰਗ ਵਿੱਚ ਰੰਗਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ, ਗਿਣ ਗਿਣ ਤਾਰੇ ਲੰਘਦੀਆਂ ਰਾਤਾਂ। ਕਿਆ ਬਾਤ ਹੈ ਜੀ, ਬਹੁਤ ਹੀ ਖੂਬਸੂਰਤ। ਔਰ ਮੈਨੂੰ ਲੱਗਦਾ ਹੁਣ ਪਾਪਾ ਜੀ ਦੀ ਵਾਰੀ। ਪਾਪਾ ਜੀ ਦਾ ਜਿਹੜਾ ਫੇਵਰੇਟ ਕਲਾਮ ਤੁਹਾਨੂੰ ਬਹੁਤ ਪਸੰਦ ਆਇਆ, ਗੀਤ ਤੁਹਾਨੂੰ ਬਹੁਤ ਪਸੰਦ ਆ, ਉਹ ਵੀ ਹੋ ਜਾਵੇ ਫਿਰ। ਦਿਲ ਯਾਦਾਂ ਦੇ ਸਮੁੰਦਰਾਂ 'ਚ ਡੁੱਬਿਆ ਹੀ ਰਹਿੰਦਾ ਏ, ਉਹਦੇ ਹੀ ਖਿਆਲਾਂ ਵਿੱਚ ਖੁੱਬਿਆ ਹੀ ਰਹਿੰਦਾ ਏ, ਜਦੋਂ ਤੋਂ ਹੀ ਯਾਰਾਂ ਦੇ ਸਹਾਰੇ ਛੁੱਟ ਗਏ ਨੇ, ਜਦੋਂ ਤੋਂ ਹੀ ਯਾਰਾਂ ਦੇ ਸਹਾਰੇ ਛੁੱਟ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ, ਲੱਗਦਾ ਨਾ ਦਿਲ ਜਾਨੋ ਪਿਆਰੇ ਰੁੱਸ ਗਏ ਨੇ। ਹੁਣ ਮੈਂ ਤੇ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸਟੇਜ 'ਤੇ ਗਾਇਆ, ਫਿਰ ਉਸ ਤੋਂ ਬਾਅਦ ਟੀਵੀ 'ਤੇ ਗਾਇਆ, ਅਤੇ ਅੱਗੇ ਹੁਣ ਕੀ ਮਤਲਬ ਫਿਲਮਾਂ 'ਚ ਵੀ ਹੋ ਰਿਹਾ ਕੰਮ ਜਾਂ ਫਿਲਮਾਂ 'ਚ ਵੀ ਗਾ ਰਹੇ ਹੋ ਕਿਤੇ? ਹਾਂਜੀ, 3 ਫਿਲਮਾਂ ਦੇ ਵਿੱਚ ਅਸੀਂ ਗਾਇਆ ਜੀ, ਔਰ 2 ਫਿਲਮਾਂ ਦੇ ਵਿੱਚ ਮੇਰੀ ਛੋਟੀ ਸਿਸਟਰ ਨੇ, ਇੱਕ ਲੋਰੀ ਟਾਈਪ ਕਿੱਸਾ ਨਾਬਰ, 2 ਫਿਲਮਾਂ ਦਾ ਨਾਮ ਹੈ ਜਿਨ੍ਹਾਂ ਨੇ ਜਿਹੜੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਗਾਇਆ, ਔਰ ਇੱਕ ਲੋਰੀ ਟਾਈਪ ਗੀਤ ਹੈ, ਇੱਕ ਸ਼ਬਦ ਹੈ, ਔਰ ਜਿਸ ਫਿਲਮ 'ਚ ਅਸੀਂ ਹੁਣ ਗਾਇਆ ਉਹਦਾ ਤਾਂ ਮੈਨੂੰ ਨਾਮ ਵੀ ਨਹੀਂ ਪਤਾ ਜੀ, ਔਰ ਇੰਨਾ ਪਤਾ ਕਿ ਅਜੇ ਦੇਵਗਨ ਜੀ ਉਹਦੇ 'ਚ ਫਿਰ
ਕੁੱਲੀ ਨੀ ਫਕੀਰ ਦੀ ਵਿੱਚੋਂ ਅੱਲਾਹੂ ਦਾ ਆਵਾਜ਼ ਆਇਆ ਵੇ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਨਾ ਕਰ ਬੰਦਿਆ ਮੇਰੀ ਮੇਰੀ ਹੋ, ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ ਮੇਰੀ ਹੋ, ਨਾ ਕਰ ਬੰਦਿਆ ਮੇਰੀ ਮੇਰੀ, ਦਮ ਦਾ ਵਸਾ ਕੋਈ ਨਾ, ਵਸਾ ਕੋਈ ਨਾ, ਅੱਲਾਹੂ ਦਾ ਆਵਾਜ਼ ਆਇਆ ਵੇ, ਕੁੱਲੀ ਨੀ ਫਕੀਰ ਦੀ ਵਿੱਚੋਂ ਅੱਲਾਹੂ ਦਾ ਆਵਾਜ਼ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ। ਸੁਫੀਆਨਾ ਕਲਾਮ ਜਾਂ ਸੂਫੀ ਗੀਤ ਜ਼ਿਆਦਾ ਤੁਹਾਨੂੰ ਪਸੰਦ ਆ ਜਾਂ ਹਰ ਤਰ੍ਹਾਂ ਦੇ ਗੀਤ ਗਾਉਂਦੇ ਹੋ ਔਰ ਗਾਉਣ ਦਾ ਸ਼ੌਕ ਵੀ ਹੈ ਤੁਹਾਨੂੰ? ਨਹੀਂ ਜੀ, ਹਰ ਤਰ੍ਹਾਂ ਦੇ ਗੀਤ ਅਸੀਂ ਗਾਈਦੇ, ਪਰ ਲੇਕਿਨ ਅਸੀਂ ਕਮਰਸ਼ੀਅਲ 'ਚ ਰੱਖ ਕੇ ਨਹੀਂ ਗਾਈਦੇ। ਅਸੀਂ ਆਪਣੇ ਸੱਭਿਆਚਾਰ 'ਚ ਮਤਲਬ ਸ਼ਬਦ ਜਿਹੜੇ ਅਲਫਾਜ਼ ਦੇਖ ਕੇ ਸੂਫੀ 'ਚ ਰੱਖ ਕੇ ਅਸੀਂ ਗਾਈਦੇ। ਜਿਹੜਾ ਗੀਤ ਮਤਲਬ ਜੇ ਕਮਰਸ਼ੀਅਲ ਵੀ ਹੋਵੇ ਅਸੀਂ ਉਹ ਵੀ ਸੱਭਿਆਚਾਰ ਨੂੰ ਰੱਖ ਕੇ ਗਾਈਦਾ, ਵੀ ਧੀਆਂ ਭੈਣਾਂ ਜਿਹੜਾ ਸੁਣ ਕੇ ਸੁਣ ਸਕਣ ਬੈਠ ਕੇ। ਨੂਰਾ ਜੋਤੀ ਸੁਲਤਾਨਾ ਜੋਤੀ ਇਹ ਬੱਚੇ ਬਹੁਤ ਵਧੀਆ ਸੂਫੀ ਕਲਾਮ ਗਾਉਂਦੇ ਨੇ। ਗੁਰੂਆਂ ਪੀਰਾਂ ਜਪੀਆਂ ਤਪੀਆਂ ਗੌਸਾਂ ਪਾਕਾਂ ਅਬਦਾਲਾਂ ਦੇ ਸਭ ਦੇ ਸਾਨੂੰ ਯਾਦ ਦਿਵਾਉਂਦੇ, ਇਹਦੇ 'ਤੇ ਯਾਰ ਦੀ ਯਾਦ ਵੀ ਦਿਵਾਉਂਦੇ, ਗੁਰੂਆਂ ਪੀਰਾਂ ਦੀ ਮੁਰਸ਼ਦ ਦੀ ਯਾਦ ਵੀ ਦਿਵਾਉਂਦੇ ਨੇ, ਅਤੇ ਬਹੁਤ ਅੱਛਾ ਬੱਚੇ ਗਾਉਂਦੇ ਨੇ। ਦੱਸਿਆ ਬਚਪਨ 'ਚ ਜਦੋਂ ਪਾਪਾ ਨੇ ਤੁਹਾਨੂੰ ਗਾਉਂਦੇ ਸੁਣਿਆ ਹੈ ਨਾ, ਉਹ ਵੀ ਬਹੁਤ ਵਧੀਆ ਗਾਉਂਦੇ, ਔਰ ਉਹਨਾਂ ਨੇ ਸੁਣਿਆ ਅਤੇ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਜੇ ਬੇਟੀਆਂ ਇੰਨਾ ਵਧੀਆ ਗਾਉਂਦੀਆਂ ਤਾਂ ਉਹਨਾਂ ਨੂੰ ਵੀ ਮੌਕਾ ਮਿਲੇ। ਸੋ ਉਹ ਜਦੋਂ ਸਿਲਸਿਲਾ ਸ਼ੁਰੂ ਹੋਇਆ, ਉਸ ਤੋਂ ਬਾਅਦ ਦਾ ਹੁਣ ਤੱਕ ਦਾ ਸਿਲਸਿਲਾ ਕਿਵੇਂ ਕਿਵੇਂ ਅੱਗੇ ਵਧਿਆ, ਥੋੜ੍ਹਾ ਜਿਹਾ ਉਹ ਦੱਸੋ ਸਾਨੂੰ। ਪਹਿਲਾ ਸਮਾਂ ਔਰ ਅੱਜ ਦਾ ਸਮਾਂ, ਪਹਿਲਾ ਸਮਾਂ ਵੀ ਸਹੀ ਸੀ ਪਰ ਉਸ ਤੋਂ ਬੈਸਟ ਅੱਜ ਦਾ ਸਮਾਂ ਹੈ, ਔਰ ਲੋਕਾਂ ਦਾ ਪਿਆਰ ਰਿਸਪੋਂਸ ਮਿਲ ਵੀ ਰਿਹਾ ਹੈ। ਅਸੀਂ ਕੈਨੇਡਾ ਵੱਖ ਵੱਖ ਸ਼ਹਿਰਾਂ ਦੇ ਵਿੱਚ ਸ਼ੋਅ ਕੀਤੇ, ਸੂਫੀ ਗਾਇਕੀ ਯਾਨੀ ਸੂਫੀ ਗਾ ਕੇ ਆਏ, ਔਰ ਲੋਕਾਂ ਨੂੰ ਬਹੁਤ ਪਿਆਰ ਬਹੁਤ ਪਸੰਦ ਆਇਆ ਲੋਕਾਂ ਨੂੰ, ਉਹਨਾਂ ਦਾ ਵੀ ਬਹੁਤ ਸਾਨੂੰ ਪਿਆਰ ਮਿਲਿਆ, ਔਰ ਹਜੇ ਤਾਈਂ ਵੀ ਦੁਬਾਰਾ ਔਫਰਾਂ ਆ ਰਹੀਆਂ ਕਿ ਇਹਨਾਂ ਨੂੰ ਸੱਦੋ ਕੁੜੀਆਂ ਨੂੰ। ਸਾਨੂੰ ਖੁਸ਼ੀ ਹੈ ਕਿ ਸਾਡੀ ਗਾਇਕੀ ਸੂਫੀ ਆ ਔਰ ਅਸੀਂ ਸੂਫੀ ਹੀ ਗਾਉਂਦੇ ਹਾਂ, ਔਰ ਲੋਕ ਜ਼ਿਆਦਾ ਪਸੰਦ ਕਰਦੇ ਆ, ਔਰ ਮੈਂ ਕਹਿੰਦੀ ਕਿ ਧੀਆਂ ਭੈਣਾਂ 'ਚ ਜਿਹੜਾ ਬੈਠ ਕੇ ਸੁਣ ਸਕੇ ਉਹੀ ਸੁਣਨ ਨੂੰ ਲੋਕ, ਬਸ ਇਹੀ ਅਸੀਂ ਕਹਿੰਦੇ। ਦਾਦੀ ਸਾਈਂ ਦਾ ਚਮਕਿਆ ਦੀਵਾ, ਨਦੀਓ ਪਾਰ ਜਗਦਾ, ਹੋ ਪਾਰ ਜਗਦਾ, ਅੱਲਾ ਮੈਨੂੰ ਦੱਸਿਆ ਕਿ ਤੁਹਾਡੀ ਲਾਈਫ ਦੇ ਵਿੱਚ ਟਵਿਸਟ ਉਸ ਵੇਲੇ ਆਇਆ ਜਦੋਂ ਤੁਸੀਂ ਬੰਬੇ ਗਾ ਕੇ ਆਏ ਔਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪਹਿਚਾਣ ਵੀ ਬਣ ਗਈ। ਜਦੋਂ ਹੁਣ ਲੋਕ ਤੁਹਾਨੂੰ ਪਹਿਚਾਣਦੇ ਆ, ਮਤਲਬ ਯਾਦ ਕਰਦੇ, ਹਾਂ ਇਹ ਉਹੀ ਕੁੜੀਆਂ ਹੈ ਜੀ ਜਿਨ੍ਹਾਂ ਨੂੰ ਅਸੀਂ ਗਾਉਂਦੇ ਸੁਣਿਆ ਸੀ ਟੀ ਵੀ 'ਤੇ, ਔਰ ਹੁਣ ਤੁਹਾਡੇ ਸਾਹਮਣੇ ਆਉਂਦੇ, ਤੁਹਾਡੇ ਆਟੋਗ੍ਰਾਫ ਲੈਂਦੇ ਆ, ਤੁਹਾਡੀ ਇੰਟਰਵਿਊ ਲੈਂਦੇ ਆ, ਸੋ ਉਦੋਂ ਕਿਹੋ ਜਿਹਾ ਮਾਣ ਤੁਹਾਨੂੰ ਮਹਿਸੂਸ ਹੁੰਦਾ ਜਾਂ ਕਿਹੋ ਜਿਹੀ ਫੀਲਿੰਗ ਆਉਂਦੀ ਹੈ ਦਿਲ ਦੇ ਵਿੱਚ? ਉਦੋਂ ਜੀ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਇੱਕ ਤਾਂ ਯਾਦ ਵੀ ਆ ਜਾਂਦੀ, ਅਸੀਂ ਉਹ ਵੀ ਸਮੇਂ 'ਚੋਂ ਨੰਗੇ ਹਾਂ, ਔਰ ਅੱਜ ਸਾਨੂੰ ਲੋਕ ਇੰਨਾ ਪਿਆਰ ਕਰਦੇ ਆ, ਔਰ ਲੋਕ ਸਾਨੂੰ ਇੰਨਾ ਰਿਸਪੋਂਸ ਦਿੰਦੇ ਨੇ, ਜਦੋਂ ਸਾਡੇ ਨਾਲ ਸਾਰੇ ਸਨੈਪ ਖਿਚਵਾਉਂਦੇ ਆ ਤਾਂ ਸਾਡਾ ਵੀ ਦਿਲ ਖੁਸ਼ ਹੋ ਜਾਂਦਾ। ਬਾਕੀ ਉਮੀਦ ਅਸੀਂ ਇਹੀ ਕਰਦੇ ਹਾਂ ਲੋਕ ਸਾਨੂੰ ਪਿਆਰ ਕਰਨ ਔਰ ਲੋਕਾਂ ਦਾ ਰਿਸਪੋਂਸ ਮਿਲੇ। ਔਰ ਕੋਈ ਗੱਲ ਨਹੀਂ ਜੀ, ਅੱਜ ਮੈਂ ਵੀ ਤੁਹਾਡੇ ਨਾਲ ਸਨੈਪ ਖਿਚਵਾ ਕੇ ਜਾਊਂਗੀ। ਇੱਥੇ ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਪੰਜਾਬ 'ਚੋਂ ਅਸੀਂ ਸ਼ਹਿਰਾਂ ਦੇ ਮਤਲਬ ਛੋਟੀ ਜਗ੍ਹਾ ਤੋਂ ਜਾਂ ਸ਼ਹਿਰਾਂ ਦੇ ਵਿੱਚੋਂ ਉੱਠ ਕੇ ਅਸੀਂ ਬਾਹਰ ਜਾਂਦੇ ਹਾਂ, ਬੰਬੇ ਸਾਈਡ 'ਤੇ ਜਾਂਦੇ ਹਾਂ, ਖਾਸ ਕਰ ਕੁੜੀਆਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਡਿਫਿਕਲਟੀਜ਼ ਆਉਂਦੀਆਂ। ਖੈਰ ਤੁਹਾਡੀ ਫੈਮਿਲੀ ਸਪੋਰਟ ਬਹੁਤ ਜ਼ਿਆਦਾ, ਤੁਹਾਡੇ ਡੈਡ ਬਹੁਤ ਸਪੋਰਟ ਕਰਦੇ ਆ, ਲੇਕਿਨ ਫਿਰ ਵੀ ਕਦੇ ਲੱਗਾ ਕਿ ਇੱਕ ਜਿਵੇਂ ਕੁੜੀ ਹੋਣ ਦੇ ਨਾਤੇ, ਕੁੜੀਆਂ ਹੋਣ ਦੇ ਨਾਤੇ ਸਾਨੂੰ ਵੀ ਉਹ ਪ੍ਰੋਬਲਮਸ ਫੇਸ ਕਰਨੀਆਂ ਪਈਆਂ? ਖਾਸ ਕਰਕੇ ਸਾਡੀ ਬਰਾਦਰੀ 'ਚ ਕੁੜੀਆਂ ਨੂੰ ਗਾਉਣ ਦਾ ਹੈ ਨਹੀਂ, ਯਾਨੀ ਕੁੜੀਆਂ ਦਾ ਇਹ ਕੰਮ ਨਹੀਂ,
ਕੁੜੀਆਂ ਨੂੰ ਨਹੀਂ ਮੰਨਦੇ ਕਿ ਇਹਨੂੰ ਕੁੜੀ ਨਹੀਂ ਗਾ ਸਕਦੀ। ਔਰ ਸਾਡੇ ਪੜਨਾਨੀ ਜੀ ਬੀਬੀ ਨੂਰਾਂ ਜੀ ਬਹੁਤ ਅੱਛਾ ਗਾਉਂਦੇ ਸੀ ਔਰ ਸਾਰਿਆਂ ਨੇ ਕਾਫੀ ਸੁਣਿਆ, ਉਹਨਾਂ ਨੂੰ ਅੱਛੀ ਤਰ੍ਹਾਂ ਬਹੁਤ ਪਾਪੂਲਰ ਹੋਏ, ਜ਼ਿਆਦਾ ਉਹਨਾਂ ਨੂੰ ਵੀ ਬਹੁਤ ਪਿਆਰ ਮਿਲਿਆ। ਪਹਿਲੀ ਗੱਲ ਹੈ ਕਿ ਸਾਡੀ ਬਰਾਦਰੀ ਦੇ ਵਿੱਚ ਲੜਕੀ ਨੂੰ ਗਾਉਣ ਦੀ ਇਜਾਜ਼ਤ ਨਹੀਂ ਸੀਗੀ। ਲੋਕਾਂ ਨੇ ਸਾਡੇ ਵਿੱਚ ਵੀ ਕਾਫੀ ਜਿਹੜੇ ਸੀਗੇ ਉਹਨਾਂ ਨੇ ਵੀ ਬੜਾ ਮਹਿਸੂਸ ਕੀਤਾ ਕਿ ਕੁੜੀਆਂ ਨੂੰ ਲਾ ਲਿਆ ਗਾਉਣ ਜਾਂ ਕਿੱਦਾਂ। ਅੱਜ ਉਹ ਹੀ ਜਿਹੜੇ ਸਾਨੂੰ ਰੋਕ ਰਹੇ ਸੀ ਉਹ ਹੀ ਬੜੇ ਖੁਸ਼ ਹੈ ਜੀ, ਮਿਲ ਕੇ ਜਾਂਦੇ ਆ ਜੀ ਔਰ ਬੜਾ ਪਿਆਰ ਦਿੰਦੇ ਕਿ ਬਹੁਤ ਵਧੀਆ ਜੀ, ਔਰ ਉਸ ਪਰਮਾਤਮਾ ਦੀ ਮਾਲਕ ਦੀ ਮਿਹਰ ਹੈ ਜੀ। ਖਾਸ ਕਰਕੇ ਮੰਮੀ ਪਾਪਾ ਦੀ ਸਪੋਰਟ ਬਹੁਤ ਜ਼ਿਆਦਾ ਹੈ ਔਰ ਜੇ ਅਸੀਂ ਚੰਗੇ ਹਾਂ ਤਾਂ ਸਾਰੇ ਚੰਗੇ ਹੈ ਜੀ, ਔਰ ਵਧੀਆ ਰਿਸਪੋਂਸ ਮਿਲ ਰਿਹਾ ਗਾਇਕੀ ਦਾ। ਬਾ ਠੀਕ ਹੈ, ਅਸੀਂ ਜੋ ਗਾਇਕੀ 'ਚ ਪਏ ਹਾਂ ਮਾੜੀ ਗਾਇਕੀ ਨਹੀਂ ਹੈ, ਬਹੁਤ ਅੱਛੀ ਗਾਇਕੀ ਹੈ, ਧੀਆਂ ਭੈਣਾਂ 'ਚ ਬੈਠ ਕੇ ਸੁਣਨ ਵਾਲੀ ਗਾਇਕੀ, ਇਸ ਕਰਕੇ ਸਾਨੂੰ ਕੋਈ ਟੈਨਸ਼ਨ ਨਹੀਂ। ਦਿਲ ਭਰ ਤੋਂ ਦਿਲ ਸੱਜ ਕੇ ਕੀਤਾ ਦਿਲ ਭਰ ਦੇ ਕਮਿਆਂ ਵੇ, ਦਿਲ ਭਰ ਤੋਂ ਦਿਲ ਸੱਜ ਕੇ ਕੀਤਾ ਦਿਲ ਭਰ ਦੇ ਕਮਿਆਂ ਵੇ, ਜਾਣ ਜਾਂਦੀ ਤੇ ਜਾਣਦੇ ਉਹ ਮੈਂ, ਜਾਣ ਜਾਂਦੀ ਤੇ ਜਾਣਦੇ ਮੇਰੇ ਯਾਰ ਮਲੂ ਰਹਿ ਜਾਵੇ, ਕੋਈ ਅਸਰਾ ਵਿੱਚ ਤੇਰੇ ਤੇ ਆਉਂਦਾ ਜਾਂਦਾ ਮਾਂ ਬਾਪ ਦਾ ਸਪੋਰਟ ਤੁਹਾਡੇ ਨਾਲ ਹੈ ਔਰ ਅਸੀਂ ਠੀਕ ਹੈਗੇ ਹਾਂ ਤਾਂ ਫਿਰ ਸਾਰੀ ਦੁਨੀਆਂ ਠੀਕ ਹੈ, ਹੈ ਨਾ। ਮਤਲਬ ਜੇ ਡਰ ਕੇ ਕਿ ਅਸੀਂ ਕੁੜੀਆਂ ਹੈਗੀਆਂ ਅਸੀਂ ਬਾਹਰ ਨਹੀਂ ਜਾਣਾ, ਕੰਮ ਨਹੀਂ ਕਰਨਾ, ਫਿਰ ਤਾਂ ਕੰਮ ਹੋ ਹੀ ਨਹੀਂ ਸਕਦਾ। ਸੋ ਇੱਥੇ ਜ਼ਰੂਰ ਪੁੱਛਣਾ ਚਾਹਾਂਗੀ ਕਿ ਸੂਫੀ ਕਲਾਮ ਤੁਹਾਡਾ ਫੇਵਰੇਟ ਜਿਹੜਾ